ਜੀ ਹਾਂਜੀ, ਵੈਲਕਮ ਟੂ ਅਨਦਰ ਨਿਊ ਵਲੋਗ। ਵੈਲਕਮ ਹੋ ਗਿਆ ਤੁਹਾਡਾ ਸਾਡੇ ਸਾਰਿਆਂ ਦੇ ਵਲੋਗ ਦੇ ਵਿੱਚ, ਠੀਕ ਹੈ। ਤੇ ਜੀ ਮੀਂਹ ਪਿਆ, ਬਾਰਿਸ਼ ਪਈ ਹੈ। ਅੱਜ ਅਸੀਂ ਆ ਗਏ ਹਾਂ ਛੱਤ ਤੇ ਜਾ ਕੇ ਮੈਂ ਵਲੋਗ ਸ਼ੁਰੂ ਕਰਨੇ ਆ, ਠੀਕ ਹੈ ਯਾਰ। ਜਿੰਨੇ ਵੀ ਸਾਡੇ ਚੈਨਲ 'ਤੇ ਨਵੇਂ ਨੇ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ, ਮਿਹਰਬਾਨੀ ਹੋਏ ਤੁਹਾਡੀ ਸਾਰਿਆਂ ਦੀ, ਠੀਕ ਹੈ। ਤੇ ਇੱਕ ਮਕਾਨ ਹੈ ਜ਼ੇਰੇ ਤਮੀਰ ਹੋਣ ਲੱਗਾ, ਠੀਕ ਹੈ। ਜਿਵੇਂ ਤੁਸੀਂ ਵੇਖ ਸਕਦੇ ਹੋ, ਮੋਟਰਵੇ ਹੈ ਵੀ ਬਿਲਕੁਲ ਨਜ਼ਦੀਕ ਹੈ, ਠੀਕ ਹੈ। ਕੰਮ ਮਾੜਾ ਚੰਗਾ ਇਹਦਾ ਹੋ ਰਿਹਾ, ਠੀਕ ਹੈ। ਇਹ ਘਰਾਂ 'ਚ ਆ ਗਈ ਹੈ ਥੋੜ੍ਹੀ ਜਿਹੀ, ਆ ਸਾਹਮਣੇ ਵੇ ਤੇ ਇਹ ਉਹ ਮਕਾਨ ਹੈ, ਇਹ ਜ਼ੇਰੇ ਤਮੀਰ ਹੋਣ ਲੱਗਾ। ਸਾਰਾ ਡਿੱਗ ਗਿਆ ਸੀ, ਇਹ ਢਾਹ ਕੇ ਹੁਣ ਨਵਾਂ ਬਣਨ ਲੱਗਾ, ਠੀਕ ਹੈ। ਛੱਤ ਉਹ ਵੇਖ ਸਕਦੇ ਹੋ ਪਹਿਲਾਂ ਹੀ ਟੁੱਟੀ ਛੁੱਟੀ ਹੈ, ਠੀਕ ਹੈ। ਤੇ ਇਹਨਾਂ ਜੇ ਤੇ ਮੈਨੂੰ ਵੇਖ ਲਿਆ ਨਾ, ਤੇ ਇਹ ਨਾ ਹੋਏ ਕਿ ਆਖਣ ਆਇਆ ਪੁੱਤਰ ਹੁੰਦਾ ਛੱਤ ਲਵਾ, ਨਿਕਲੋ ਛੱਤ ਤੋਂ ਟਾਈਮ ਤੋਂ ਪਹਿਲਾਂ। ਬੜਾ ਹਰਾਮੀ ਹੋ ਬੇਟਾ, ਠੀਕ ਹੈ। ਤੇ ਲਵ ਯੂ ਹੋ ਗਿਆ। ਅੱਜ ਦਾ ਤੁਹਾਨੂੰ ਅਸੀਂ ਆਪਣਾ ਦਿਨ ਵਹਾਨੇ ਆ, ਸਾਡਾ ਕਿੰਝ ਦਾ ਲੰਘਦਾ, ਠੀਕ ਹੈ। ਕਿ ਜੀ ਦਿਨ ਵੀ ਅੱਜ ਜੁਮੇ ਦਾ, ਠੀਕ ਹੈ। ਟਾਈਮ 11 11:30 ਹੋ ਗਏ ਨੇ, ਜੁਮਾ ਵੀ ਪੜ੍ਹਨ ਜਾਣਾ। ਹੋਰ ਝਾੜੂ ਨੂੰ ਜੁਮਾ ਸ਼ੁਰੂ ਹੁੰਦਾ, ਜੁਮਾ ਪੜ੍ਹਨ ਜਾਂਦੇ ਆ, ਠੀਕ ਹੈ। ਤੇ ਬਾਕੀ ਜੇ ਕਿਤੇ ਬਾਹਰ ਬੂਰ ਜਾਂਦੇ ਹਾਂ, ਫਿਰ ਫਿਰਨੇ ਟੁਰਨੇ ਆ, ਦੇਖਦੇ ਹਾਂ ਕੀ ਹਿਸਾਬ ਕਿਤਾਬ ਹੈ। ਕਿਸੇ ਨਾਲ ਕੋਈ ਲਾਉਂਦੇ ਹਾਂ ਕੋਈ ਹਿਸਾਬ ਕਿਤਾਬ ਨਾਲੇ। ਫਿਰ 3 hours later ਜੀ ਹਾਂਜੀ, ਟਾਈਮ ਤਕਰੀਬਨ 1:15 ਦਾ ਹੋਇਆ, ਮਗਰ ਵੇਖ ਸਕਦੇ ਹੋ ਬਾਰਿਸ਼ ਹੋ ਰਹੀ ਹੈ, ਠੀਕ ਹੈ। ਬਾਰਿਸ਼ ਹੋਣੀ ਸ਼ੁਰੂ ਹੋ ਗਈ ਹੈ। ਲੋਕ ਅੱਜ ਦਾ ਕੀ ਸ਼ੁਰੂ ਕਰਨਾ, ਬੱਦਲ ਸ਼ੱਦਲ ਬਣੇ ਹਨ, ਠੀਕ ਹੈ। ਤੇ ਬਾਰਿਸ਼ ਸ਼ੁਰੂ ਹੋ ਗਈ ਹੈ, ਵੇਖਦੇ ਹਾਂ ਹੁਣ ਬਾਰਿਸ਼ ਖਲਾਉਂਦੀ ਹੈ ਕੀ ਹਿਸਾਬ ਕਿਤਾਬ ਹੈ। ਭਾਜੀ ਬਿਸਤਰੇ 'ਚੋਂ ਅੱਜ ਨਹੀਂ ਨਿਕਲੇ, ਪਿੱਛੇ ਵੇਖ ਸਕਦੇ ਹੋਣੇ ਬਾਰਿਸ਼ ਹੋ ਰਹੀ ਹੈ, ਠੀਕ ਹੈ। 1 hour later ਤੁਹਾਡਾ ਸਾਡੇ ਵਲੋਗ ਦੇ ਵਿੱਚ ਵੈਲਕਮ ਅਸੀਂ ਉਂਝ ਵੀ ਕੀਤਾ। ਤੇ ਜੀ ਅਸੀਂ ਆ ਗਏ ਹਾਂ ਮੋੜ ਤੇ, ਠੀਕ ਹੈ। ਬਾਰਿਸ਼ ਬੁਰਿਸ਼ ਪਈ ਸੀ, ਫਿਰਦੇ ਟੁਰਦੇ ਉੱਥੋਂ ਮੋੜ ਬਣਿਆ। ਮੋੜ ਤੇ ਆਪਣਾ ਭਾਈਆ ਕਾਲਜ ਆਇਆ ਸੀ, ਤੇ ਉਹ ਇੱਥੇ ਮੋੜ ਤੇ ਕੋਈ ਬੱਸ ਕੋਨੀ, ਤੇ ਉਹਨੂੰ ਲੈਣ ਆਏ ਆ। ਮੋੜ ਤੇ ਅਸੀਂ ਪਹੁੰਚ ਗਏ ਹਾਂ, ਵੇਖ ਤੁਸੀਂ ਲਿਆ ਹੀ ਹੋਣਾ। ਚੱਲਨੇ ਆ, ਉਹਨੂੰ ਚੁੱਕਨੇ ਆ, ਚੁੱਕ ਕੇ ਫੇਰ ਅੱਗੋਂ ਦੀ ਤੁਹਾਡੇ ਨਾਲ ਅਪਡੇਟ ਕਰਨੇ ਆ। ਬਾਕੀ ਹੋਰ ਮਾਹੌਲ ਸ਼ੋਲ ਵੇਖੋ, ਮੋਟਰਵੇ ਪੂਰੀ VIP ਹੈ। ਇੱਥੋਂ ਦਾ ਵਿਊ ਚੈੱਕ ਕਰਾਓ ਬਾਬਾ ਜੀ ਇਹਨਾਂ ਨੂੰ। A few moments later ਅੱਡੇ 'ਚ ਆ ਵੇਖੋ ਜੀ, ਇਹਨੂੰ ਲੈਣ ਆਏ ਆ। ਇਹਨੂੰ ਅਸੀਂ ਲੈਣ ਆਏ ਆ ਜੁਮਾ ਛੱਡ ਕੇ ਸਪੈਸ਼ਲ। ਉਹ ਉੱਥੇ ਬੈਠਾ ਸੀ। 12 seconds later ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ, ਛੋਟੇ ਭਾਈ ਨੂੰ ਮੋੜ ਤੋਂ ਲੈਣ ਗਏ ਹਨ, ਉਹਨੂੰ ਲੈ ਕੇ ਆਏ ਆ ਕੇ ਵਾਲ ਸ਼ਾਲ ਵਾਏ ਗਏ ਨੇ, ਠੀਕ ਹੈ। ਵਾਹ ਬੜੀ ਚੱਲਣ ਦੀ ਸੀ, ਤੇ ਹੁਣ ਕੋਈ ਟੁੱਕਰ ਖਾ ਲਈ ਹੈ। ਸਵੇਰ ਦੀ ਨਹੀਂ ਕੋਈ ਸ਼ੈ ਖਾਧੀ ਹੈ, ਨਾਸ਼ਤਾ ਨੁਸ਼ਤਾ ਕੋਈ ਨਹੀਂ ਕੀਤਾ। ਆਪਣੇ ਚੌਧਰੀ ਸਾਹਿਬ ਨੇ ਵੇਖੋ ਜੀ ਗੁਸੇੜਦੇ ਨੇ, ਆਉਂਦੇ ਨੇ ਵੀਡੀਓ ਦੇ ਵਿੱਚ ਆਉਣਾ। ਮੈਂ ਕਿੱਥੇ ਗਿਆ, ਟਿਊਸ਼ਨ ਚੱਲਿਆ ਚੌਧਰੀ ਪੜ੍ਹਨ, ਨਸ ਕੇ ਹਰੇ ਸਪਾਰਾ ਚੱਲ ਜਾ 3 hours later ਜੀ। ਆਏ ਹਾਂ ਵਾਲੀਬਾਲ ਖੇਡਣ, ਉਹ ਐਂਡ ਤੇ ਲਗਾ ਫਿਰਦਾ। ਗੈਰਤ ਨਾ ਹੂੰ ਆਉਂਦੀ, ਨਿੱਕੇ ਨਿੱਕੇ ਬਾਲਾਂ ਨਾਲ ਖੇਡਦੇ। ਇਹ ਵੇਖੋ ਨਿੱਕੇ ਨਿੱਕੇ ਨਾ ਬਾਲਾਂ ਨਾਲ ਖੇਡਦਾ, ਕੋਈ ਸ਼ਰਮ ਨਾਮ ਦੀ ਚੀਜ਼ ਹੀ ਨਹੀਂ ਉਸ ਇਨਸਾਨ 'ਚ। ਇੰਝ ਮਲਕ ਸਾਹਿਬ, ਚਲੋ ਝੱਟ ਅਸੀਂ ਵੀ ਹੱਥ ਲਾ ਲਈਏ। 3 hours later ਜੀ ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਮੌਸਮ ਬੜਾ ਖਰਾਬ ਹੈ, ਮੀਂਹ ਪੈਣ ਰਿਹਾ, ਠੀਕ ਹੈ। ਛੱਤ ਤੋਂ ਥੱਲੇ ਆਏ ਆ ਵਾਪਸੀ, ਤੇ ਵੇਖ ਸਕਦੇ ਹੋ ਮੀਂਹ ਪੈਣਾ ਸ਼ੁਰੂ ਹੋ ਗਿਆ। ਤੁਹਾਨੂੰ ਜਿਵੇਂ ਕਿ ਦੱਸਿਆ ਸੀ, ਮੌਸਮ ਵਾਹਵਾ ਖਰਾਬ ਹੈ, ਠੀਕ ਹੈ। ਬਾਰਿਸ਼ ਦੇ ਵਿੱਚ ਹੋਣ ਦਾ ਕੋਈ ਨਹੀਂ ਫਾਇਦਾ, ਐਵੇਂ ਭੇਜਾਂਗੇ। ਤੇ ਉਮੀਦ ਕਰਨੇ ਅੱਜ ਦਾ ਵਲੋਗ ਤੁਹਾਨੂੰ ਸਾਡਾ ਚੰਗਾ ਲੱਗਾ ਹੋਏਗਾ, ਠੀਕ ਹੈ। ਤੇ ਯਾਰ ਮੌਸਮ ਤੁਹਾਨੂੰ ਜਿਵੇਂ ਕਿ ਪਤਾ ਹੈ, ਮੌਸਮ ਦੇ ਵਿੱਚ ਬਦਲਾਅ ਆ ਰਿਹਾ, ਚੇਂਜਿੰਗ ਆ ਰਹੀ ਹੈ, ਠੀਕ ਹੈ। ਤੇ ਜ਼ੁਕਾਮ ਵਗੈਰਾ ਬੜਾ ਬਦਲ ਚੱਦਲ ਬਣਿਆ, ਮੀਂਹ ਹੋ ਪਿਆ ਅੱਗੇ, ਠੀਕ ਹੈ। ਤੇ ਜੁਮੇ ਦਾ ਦਿਨ ਸੀ, ਜੁਮਾ ਸ਼ੁਮਾ ਪੜ੍ਹਿਆ ਅੱਗੇ। ਲਵ ਯੂ ਹੋ ਗਿਆ।